वाहिगुरु जी का खालसा वाहिगुरु जी की फतेह जी। अज लाइव हो रात के करीब 10 बजने वाले आ 9:40 हो गए तो 2 तरीक आ तीजा महीना तो 2019 आ। हिंदुस्तान के हालात इदा के पैदा हुए पे आ भी जंग वाले हालात भी बन चुके आ। इस टाइम भरा मारू जंग भी चल रही है अंदरों अंदर ही, वह बहुत ज़्यादा नुकसान कर रही है। फिर नशियां का हड़ वगदा सिंथेटिक ड्रग का चिट्टे का साडे समाज दे विच उन्हें बहुत ज़्यादा नुकसान करता। शहर जो बॉडर से लड़ाई लग जाए वह उन्ना नुकसान नहीं हो सकता जिन्ना इस टाइम साडा अंदरली लड़ाई है जिहड़ी साडी असीं आपदे आप नाल लड़ रहे हैं आपदियां नाल लड़ रहे हैं उहदे च नुकसान हो रहा। तो असीं किन्ने क सैल्फिश हो गए उहदे बारे च ते एक दुख तकलीफ की हुंदी है एक परिवार किदां खत्म हो जांदियां वंश किदां रुक जांदे ने एक पीढ़ी पता नहीं किन्नियां पीढ़ियां तो चलती आ रही पीढ़ी जदों रुक जांदी है जदों खत्म हो जांदी कगार ते आ जांदी आ उहदे पिछे की रहस्य हुंदे आ किहड़े किहड़े हालात हुंदे आ किहड़े किहड़े कारण हुंदे आ उहदे बारे जे तुहाडे नाल दो चार गल्लां सांझियां करनियां। हो सकता 20 मिनट लईए हो सकता अद्धा घंटा लईए हो सकता 1 घंटा भी लै लीए पूरा तुहाडी जिंदगी दा बड़ा कीमती समा। इस टाइम जो दुनिया के किसी तो पूछा जाए जिहड़े सियाणे बंदे आ सच्चे बंदे आ सूझवान बंदे आ भी सब तो महंगा की आ इस टाइम दुनिया का तो उन्होंने समा कहणगे। समा लोग बेअर्थ गवाई जांदे ने लोग बेअर्थ समय की वैल्यू नहीं पता कई बंदे नूं असीं आप उन्हां दे विच्चों एक बड़ी जिंदगी का बड़ा बेअर्थ समा गुजारिया। पर जे वीर मेरे भैन मेरे माइया मेरिया बजुर्ग साढ़े सारे इस गल बारे सोच अपनी जिंदगी बारे तो समा बहुत महंगी चीज़ है। इनू चंग तुसी की काम करते हो एक बार जरूर वो बारे झात मारिया करो। सवेरे तड़के जो उठ के चाह पीन लगते हो उदो 5 मिनट लई ना समा कढ़िया करो। अपनी 24 घंटे जिहड़े तुसी गुजारे आ जिहदे विच 8-9 घंटे 10 घंटे सौ के गुजारे चलो बाकी जिहड़ा समा उन्हों पिछे फ्लैशबैक दे विच जाके रिमाइंड करके फिल्म अपने दिनचर्या की जरूर देखिया करो भी अज तुसी सवेर तो लैके शाम तक रात तक की काम किए जो तड़के उठे सी तुसी कल तो उस तो बाद तुसी की कीता किनू मिले किहदे नाल तुसी गए की काम किया किन्ने पैसे कमाए किन्ने किन्नियां असीसा कमाईया किन्नियां दरसीसा कमाईया की कुछ किया। तो एक 24 घंटिया का तुहानू फ्लैशबैक दे विच जाना तुहानू इह शीशा दिखा दूगा भी तुसी कौन हो तुसी की करदे हो तुसी कित्थे खड़े हो। ज़्यादा दूर जाने की लोड़ नहीं पंडित पाध्या हाथ दिखा के जाके दिखाने की लोड़ नहीं तो जाके टेवे बनवा बनवा के ज अपनिया कुंडलियाँ बना बना के किसी साधा दे जाके मिन्नत करके पुछण की बजाय भी मेरा की बनू जी मैं ऐ होजू नौकरी मिल जू या नहीं मिल जू। सिर्फ 24 घंटे अपनी जिंदगी दे फ्लैशबैक से जाके पूरी दिनचर्या नोट करो। जे किसी फिर भी पिक्चर क्लीयर नहीं होंगी तो एक हफ्ते की फ्लैशबैक हर रोज़ लगातार देखो। फिर भी क्लीयर नहीं होंगी तो 1 महीने की फ्लैशबैक लगातार रोज़ देखो। तो जे बिल्कुल ही क्लीयर करनी है तो हर रोज़ जरूर देखा करो। फिर तुहानू कुछ को जाने की लोड़ नहीं पैनी फिर तुहानू किसी तो जाके पुछण की लोड़ नहीं पैनी भी तुहाडा की बनूगा। तुहानू हर रोज़ पता लग्या करो तुहानू जाण तो घरों तुरन तो पहला पता होया करो तुसी कौन हो तुसी की करना अज तुहाडे मूहरे किहड़े अचीवमेंट्स ने तुसी किहनू पौन जा रहे हो किनू खोन जा रहे हो किन्नियां असीसा लैन जा रहे हो किन्नियां दरसीसा लैन जा रहे हो। ये शीशा मन ये दिल ये वाहिगुरू बैठा जे तुसी गल करिया करो रोज़ सवेरे 5-7 मिनट उठ के इनू मैडिटेशन भी कहिंदे आ इनू गुरबाणी भी कहिंदे आ इनू सिमरन भी कहिंदे आ जो मर्जी ला लो सिर्फ अपने दिल दे नाल गल करनू सब तो बड़ा असी मैं जाने के इस चीज़ नूं मानदा भी दुनिया का सब तो वड्डी एक हो आ जिहड़ी कामयाब होण दी ना कामयाब होण दी आपदे आप नूं लब्भण दी सब तो वड्डी एक जगह है। जिथे मर्जी 5 मिनट लई सवेरों तड़क्यों उठ के बैठ के फ्लैशबैक दे विच जाके प्लीज़ जरूर झाकती मारिया करो तां तुहानूं पता लग सकदा भी तुसी कौन हो। भी अज दी जिहड़ी लाइव होण दी एक तुहानूं दस्सी एक परिवार किद्दां एक परिवार शीर्ष ते जाके जमीन ते आ जांदा किद्दां एक परिवार खेरों खेरों हो जाता किदा एक बजुर्ग की सारी उम्र की कीती हुई कमाई मिट्टी के पै जाती है वो बारे तुम दिखाने तंदा हूरा पेंडा नकोदर के कोले जलंधर जिले का
ਇਹ ਬਜ਼ੁਰਗ ਨੇ ਉੱਥੋਂ ਦੇ ਭਾਈ ਸਰਦਾਰ ਬਾਪੂ ਰਘਵੀਰ ਸਿੰਘ ਜੀ। ਬਾਪੂ ਜੀ ਤੁਹਾਡਾ ਗੋਤ ਕੀ ਆ? ਸੰਧੂ ਗੋਤ ਆ। ਜ਼ਿਮੀਂਦਾਰ ਹੋ ਬਾਪੂ? ਜੱਟ ਜ਼ਿਮੀਂਦਾਰ ਹੋ। ਹੈਗੇ ਜ਼ਿਮੀਂਦਾਰ ਆ, ਪਰ ਹੁਣ ਤਾਂ ਇਹ ਵਾਲਮੀਕਿ ਤੋਂ ਪੜ੍ਹੇ ਹੋਏ ਆ। ਉਹ ਵਾਹਿਗੁਰੂ ਮੇਰੇ ਸੱਚੇ ਪਾਤਸ਼ਾਹ। ਇੱਕ ਤਾਂ ਬਾਪੂ ਜੀ ਜਿਹੜੇ ਵਾਲਮੀਕ ਜੀ ਦਾ ਨਾਂ ਲਿਆ ਤੁਸੀਂ, ਉਹ ਮਾੜੇ ਨਹੀਂ ਹੈਗੇ, ਉਹ ਸਭ ਤੋਂ ਉੱਪਰ ਬੈਠੇ ਨੇ। ਉਸ ਕਾਰਪੁਰਖ ਵਾਹਿਗੁਰੂ ਦੀ ਬੜੀ ਕਿਰਪਾ ਉਹਨਾਂ 'ਤੇ। ਮਤਲਬ ਇਹ ਕਹਿ ਸਕਦੇ ਹੋ ਤੁਸੀਂ, ਜੇ ਕਹਿਣਾ ਚਾਹੁੰਦੇ ਹੋ ਵੀ ਅੱਜ ਹਾਲਾਤ ਬਹੁਤ ਮਾੜੇ ਆ ਤੁਹਾਡੇ, ਪਰ ਕਿਸੇ ਨੂੰ ਕਾਸਟ ਦੇ ਨਾਂ ਨਾਲ ਆਪਾਂ ਜੋੜ ਕੇ ਨਹੀਂ ਦੇਖਣਾ। ਇਹੀ ਸਾਡੇ 'ਚ ਕਮੀਆਂ ਵਾ, ਇਹੀ ਸਾਨੂੰ ਇੱਥੇ ਤੱਕ ਲੈ ਜਾਂਦੀਆਂ ਨੇ। ਇਹ ਭੈਣ ਆ ਜੀ ਮੀਨਾ, ਮੀਨਾ ਕੁਮਾਰੀ ਭੈਣ, ਆਸਾਮ ਤੋਂ ਆ। ਆਸਾਮ ਜਿੱਥੇ ਚਾਹ ਪੱਤੀ ਜਿਹੜੀ ਤੁਸੀਂ ਸਵੇਰੇ ਸਵੇਰੇ ਉੱਠ ਕੇ ਸਾਰੇ ਚਾਹ ਪੀਂਦੇ ਹੋ, ਉਸੇ ਸਟੇਟ ਤੋਂ ਆਏ ਮੇਰੀ ਭੈਣ। ਹਾਂਜੀ, ਉੱਥੇ ਇਹ ਬਾਪੂ ਰਘਵੀਰ ਸਿੰਘ ਸੰਧੂ ਤੰਦਾਹੂਰਾ ਪਿੰਡ, ਅਤੇ ਇਹ ਭੈਣ ਆਸਾਮ ਤੋਂ ਮੀਨਾ, ਇਸ ਟਾਈਮ ਬਾਪੂ ਦੀ ਬੇਟੀ, ਇਸ ਟਾਈਮ ਬਾਪੂ ਦੀ ਨੂੰਹ, ਦੋਨੇ ਕਿਰਦਾਰ ਅਦਾ ਕਰ ਰਹੀ ਹੈ। ਇਸ ਟਾਈਮ ਨੂੰਹ ਨਾਲੋਂ ਜ਼ਿਆਦਾ ਬੇਟੀ ਆ। ਬਾਪੂ ਜੀ ਨੂੰ ਮਿਲੀ, ਕਿੱਦਾਂ ਮਿਲੀ, ਕਿੱਦਾਂ ਇਹਨਾਂ ਦੀ ਜ਼ਿੰਦਗੀ 'ਚ ਆਈ, ਕਿੱਦਾਂ ਅੱਜ ਇਹ ਭੈਣ ਵੀ ਇੱਕ ਬੜੀ ਵੱਡੀ ਪ੍ਰੋਬਲਮ 'ਚ ਆ, ਬਾਪੂ ਵੀ ਇੱਕ ਵੱਡੀ ਪ੍ਰੋਬਲਮ ਦੇ ਵਿੱਚ ਨੇ, ਪਰਿਵਾਰ ਪੂਰਾ ਇਸ ਟਾਈਮ ਜਿਹੜਾ ਹੈਗਾ ਉਹ ਬਾਪੂ ਦੇ ਤੁਹਾਨੂੰ ਲਫਜ਼ਾਂ ਤੋਂ ਸ਼ਾਇਦ ਪਤਾ ਲੱਗ ਹੀ ਗਿਆ ਹੁਣ ਵੀ ਕਿੱਥੋਂ ਨਹੀਂ ਨਿਕਲ ਰਿਹਾ ਵਾ। ਸਰਦਾਰ ਰਘਵੀਰ ਸਿੰਘ ਜੀ, ਜਿਨ੍ਹਾਂ ਨੂੰ ਅੱਜ ਤੋਂ 10 ਸਾਲ ਪਹਿਲਾਂ ਇਹ ਭੈਣ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਹੱਡੀਆਂ ਦਾ ਪਿੰਜਰ ਬਣੀ ਹੋਈ ਮਿਲੀ, ਇੱਕ ਕਹਿ ਦਈਏ ਬੰਦੂਆ ਮਜ਼ਦੂਰ ਕਹਿ ਸਕਦੇ ਹਾਂ, ਇੱਕ ਕਹਿ ਦਈਏ ਵੀ ਇਹ ਪਤਾ ਨਹੀਂ ਕਿੱਦਾਂ ਆਸਾਮ ਤੋਂ ਇਹਨੂੰ ਭੈਣ ਨੂੰ ਉੱਥੋਂ ਸਮਗਲ ਕਰਕੇ ਲੈ ਕੇ ਗਿਆ, ਲਿਆਂਦਾ ਗਿਆ ਸੀ ਇੱਥੇ, ਅਤੇ ਉੱਥੋਂ ਬਾਪੂ ਜੀ ਨੂੰ 1600 ਰੁਪਏ ਅਦਾ ਕਰਨ ਤੋਂ ਬਾਅਦ ਇਹ ਭੈਣ ਮਿਲੀ। ਅਤੇ ਬਾਪੂ ਜੀ ਦੇ ਪਰਿਵਾਰ ਦੇ ਵਿੱਚ ਕੌਣ ਸੀ? ਇੱਕ ਬਾਪੂ ਜੀ ਅਤੇ ਇੱਕ ਬਾਪੂ ਜੀ ਦਾ ਬੇਟਾ, ਅਤੇ ਜਿਹੜਾ ਪੁੱਠੇ ਕੰਮਾਂ ਦੇ ਵਿੱਚ ਪੈ ਚੁੱਕਿਆ ਸੀ, ਜਿਹੜਾ ਗਲਤ ਸੰਗਤ ਦੇ ਵਿੱਚ ਪੈ ਚੁੱਕਿਆ ਸੀ। ਅਤੇ ਬਾਪੂ ਜੀ ਨੇ ਇੱਕ ਉਪਰਾਲਾ ਕੀਤਾ ਵੀ ਚਲੋ ਘੱਟੋ ਘੱਟ ਘਰ ਦਾ ਇੱਕ ਜਿਹੜਾ ਵੰਸ਼ ਜਾਂ ਇੱਕ ਘਰ ਦੀ ਜਿਹੜੀ ਕਹਿ ਦਈਏ ਘਰ ਵਾਂਗ ਘਰ ਨੂੰ ਚਲਾਉਣ ਦੇ ਲਈ ਇਸ ਭੈਣ ਨੂੰ ਅਡੋਪਟ ਕਰ ਲਿਆ ਕਹਿ ਦਈਏ। ਬਾਪੂ ਨੇ ਲਿਆਂਦਾ, ਆਪਣੇ ਬੇਟੇ ਦੇ ਨਾਲ ਮੈਰਿਜ ਕੀਤੀ। ਵਿਆਹ ਕੀਤਾ ਸੀ ਬਾਪੂ ਜਾਂ ਉਦੇ ਰੱਖ ਲਏ? ਕੁੜੀ ਕਾ ਵਿਆਹ ਹੋਈ ਤੇ ਵਾਲਮੀਕਿ ਸੀ ਤੰਦਾਹੂਰ ਕਾ, ਤੇ ਉਹ ਨਾ ਵਿਆਹ ਦੇਖਣੇ ਗਈ ਸੀ। ਅਤੇ ਮੈਂ ਬੋਲਾ ਭਾਅ ਜੀ ਮੈਂ ਤਾਂ ਇੱਥੇ ਨਹੀਂ ਰਹਿਣਾ, ਜਿੱਥੇ ਵਧੀਆ ਘਰ ਲੱਭੂਗੀ ਮੈਂ ਉੱਥੇ ਜਾਣਾ। ਮੈਂ ਤੰਗ ਉੱਥੇ ਸੀ, ਉਹ ਕੱਲ੍ਹ ਆਏ ਸੀ ਨਾ ਪਰਸੋਂ, ਹਾਂਜੀ ਹਾਂਜੀ, ਹਾਂਜੀ ਨਾ। ਤਾਂ ਮੈਂ ਬੋਲਾ ਮੈਂ ਨਹੀਂ ਰਹਿਣਾ, ਅਤੇ ਇੱਕ ਪਾਪੇ ਇੱਕ ਨੂੰ ਵਾਲਮੀਕਿ ਸੀ ਨਾ ਭਾਅ ਜੀ ਹੈ, ਅਤੇ ਉਹਨੇ ਲਈ ਪਾਪੇ ਕੇ ਦੱਸੇ ਜੇ ਉਹ ਕੁੜੀ ਉੱਥੇ ਆਏ ਤਾਂ ਚੱਲ ਰੋਟੀ ਪੈਕ ਜਾਊਗੀ, ਤਾਂ ਚੱਲ ਇੱਦਾਂ ਬੁਲ ਕੇ ਬੋਲਾ। ਤਾਂ ਮੈਂ ਬੋਲਾ ਵਧੀਆ ਹੈ ਤਾਂ ਮੈਂ ਚੱਲ ਜਾਣਾ ਉੱਥੇ, ਪਾਪੇ ਕਾ ਘਰ ਦੂਰਾ ਠੀਕ ਹੈ ਤਾਂ ਮੈਂ ਜਾਣਾ, ਤਾਂ ਠੀਕ ਨਹੀਂ ਤਾਂ ਨਹੀਂ। ਤਾਂ ਪਾਪੇ ਨੇ ਉੱਥੇ ਜਾ ਕੇ ਵੀ ਨਹੀਂ ਸੀ ਸੰਤਾਨਪੁਰ ਆ, ਅਤੇ ਇੱਕ ਪਾਜੀ ਆਉਰ ਸੀ ਵਾਲਮੀਕਿ, ਜਿਹੜਾ ਵਾਲਮੀਕਿ ਜਾਤੀ ਨਾਲ ਸੰਬੰਧਿਤ ਸੀਗਾ ਵੀਰ, ਉਹ ਵੀ ਨਾਲ ਸੀ ਬਾਪੂ ਨੇ ਸਭ ਬਾਪੂ ਨੂੰ ਸਾਰੀ ਗੱਲ ਕੀਤੀ, ਉਹ ਵਿੱਚ ਮੀਡੀਏਟਰ ਕਹਿ ਸਕਦੇ ਹਾਂ। ਤੇ ਮੁੰਡਾ ਵੀ ਸਹੀ ਸੀ ਉਹਦਾ, ਠੀਕ ਸੀ ਉਹਦਾ, ਹਾਂ ਹਾਂ ਓਕੇ। ਤੇ ਦੇਖ ਹਲੇ ਵੀ ਘਰ ਮੇ ਕੁਛ ਵੀ ਨਹੀਂ ਸੀ, ਮੈਂ ਪਹਿਲੇ ਮੈਂ ਆਈ ਸੀ ਇਹਦੇ ਪਾਪੇ ਕਾ ਘਰ, ਕੁਛ ਵੀ ਨਹੀਂ ਸੀ, ਨਾ ਮਾਂਜਾ ਨਾ ਇੱਕ ਟੁਕੜੇ 'ਚ ਮਾਂਜਾ ਸੀ, ਇੱਕ ਪੈਸੇ ਟੁੱਟੇ ਜੇ। ਤੇ ਮੈਂ ਆਏ ਕ 5-6 ਸਾਲ ਹੋ ਗਏ, ਮੈਂ ਇੱਥੇ ਆਈ ਪਾਪੇ ਕਾ ਕੋਲ ਆਈ, ਇੱਕ ਬੈੱਡ ਵੀ ਬਣਾ ਲਈ, ਕੁਰਸੀ 8-9-10 ਬਣਾ ਲਈ, ਇਹ ਕੁਰਸੀ ਟੇਬਲ ਮਿਹਨਤ ਕਰਕੇ, ਹਾਂ ਹਾਂ ਮਿਹਨਤ ਕਰਕੇ ਬਣਾ ਲਈ। ਦਿਹਾੜੀ ਏਦਾਂ ਹੀ ਆਲੂਆ ਕਾ ਦਿਹਾੜੀ ਵੱਢਣਾ, ਜਿੱਥੇ ਮਟਰ ਤੁੰਨਾ, ਝੂਣਾ, ਹਾਂ ਝੂਣਾ ਵੱਢਣਾ, ਛੱਡਣਾ, ਬਾਪੂ ਵੀ ਕਰਦੇ ਸੀ। ਹਾਂ ਤੇ ਉਹ ਜਿਹਦੇ ਜੀਵਨ ਕਾ ਮੀਟਾ ਸਾਹਿਬ, ਉਹ ਕਰਦਾ ਤਾਂ ਮਿਹਨਤ, ਹਾਂ ਉਹ ਕਰਦਾ ਮੈਂ ਮਿਹਨਤ ਕਰਕੇ, ਕਿਤਨੇ ਸਪਰੇ, 3 ਵੱਡੇ ਵਾਲੇ ਸਪਰੇ ਆਵਾਜ਼ੇ ਨੇ, ਹਾਂ ਜੋ ਸਪਰੇ ਕਰਦੇ ਆ ਬੜੇ ਵਾਲਾ, ਬੜੇ ਵਾਲਾ ਸਪਰੇ ਮੈਂ 3 ਲੈ ਕੇ ਦਿੱਤੇ, ਇੱਕ ਹੱਥ ਵਾਲੀ ਤੇ 2 ਵੱਡਾ, ਉਸਕੋ ਲੈ ਕੇ ਦੀ, ਹਾਂ ਮੈਂ ਲੈ ਕੇ ਦੀ ਸੀ ਘਰ ਸਾਰੇ ਲੈ ਕੇ ਦੀ, ਹਾਂ ਮੋਟਰਸਾਈਕਲ ਵੀ ਹਾਂ ਕੇ ਦਿੱਤੀ ਸੀ। ਤੋ ਉਹ ਕਿਆ ਨਸ਼ਾ ਕਿਆ ਕਰਤਾ ਸਾ, ਇੱਕ ਪਤਾ ਹੈ ਬੰਦੇ ਬਾਹਰ ਕਾ ਸਿੱਖਿਆ ਪੜ੍ਹਾ ਲੈ, ਸਿੱਖਿਆ ਵੀ ਦਿੱਤੀ ਬਾਹਰ ਘਰ ਬਾਹਰ ਕਾ, ਕਿ ਬੋਲੇ ਤੂੰ ਪੈਸਾ ਕਮਾ ਕੇ ਕਾ ਕਰਨਾ, ਤੇ ਡਾਡੀ ਤਾਂ ਪੈਸਾ ਇਤਨਾ ਇਤਨਾ ਮਿੱਟੀ ਮਿੱਟੀ ਮੇਂ ਦਬਾ ਹੈ,
तो नशा पता ज्यादा खाने शुरू हो गए। क्या करता था नशा? सुल्तानपुर लोधी ओथों लैके आए सी इस भैण नूं गुरुद्वारा साहब जिहड़ा माबे बे नानकी दे गुरुद्वारा साहब दे बाहर खड़ के गल होई फत्तो वाला संतानपुर 1600 रुपए अदा कीते सी तुसीं इस गल लई चढ़दा वा ते फिर उतरना ओनू बहुत औखा हो जाता ना जे मैं खाली गया तो पिंड वालिया ने सारिया ने लानता मार दी उम्मीद लैके गए तुम सोचते उम्मीद मेरी पूरी हो गई लैके इस टाइम बापू जी की जी जिंदगी पहाड़ आ बापू जी कैंसर पेशाब वाली जगह से बापू जी बहुत वड्डा कैंसर से पूरी पेशाब वाली जगह कैंसर ने खत्म करती सी खा ली सी एडा वड्डा जख्म सीगा बिच जदों साडे कोल अज तो बापू जी करीब 7-8 महीने पहले आए से हालात बहुत माड़े से ते साल हो गया बापू साल हो चल रहा ते बापू जी दे हालात यानी कि देख के असी बड़े वड्डे वड्डे जख्म साफ किए तुहानू पता पर जिहड़ी ओह सेंसिटिव जगह दे उपर एड्डा वड्डा जख्म देख के मन विचलित हो गया। उस तो बाद डॉक्टर सतीश जैन ने साडे इत्थे मैडीवे हॉस्पिटल दे विच कैंसर दे स्पैशलिस्ट ने सर्जन ने बहुत सियाणे उन्होंने दिखाया तो उन्होंने पूरा उस एरिए रिमूव करके अपरेट करके पूरा बहुत वड्डा अपरेट होया सी सच्चे पातशाह दी मेहर नाल ਤਾਂ ਬਾਪੂ ਜੀ ਦੀ ਜ਼ਿੰਦਗੀ ਨੂੰ ਬਚਾ ਲਿਆ ਸੀ ਉਸ ਟਾਈਮ ਅਤੇ ਪਰ ਸਾਲ ਨਿਕਲ ਗਿਆ ਸਾਲ ਦੇ ਵਿੱਚ ਜਿਹੜਾ ਤੁਹਾਨੂੰ ਪਤਾ ਕੈਂਸਰ ਇੱਡੀ ਨਾਮੁਰਾਦ ਬਿਮਾਰੀ ਹੈ ਇੱਡੀ ਘਟੀਆ ਬਿਮਾਰੀ ਹੈ ਉਹ ਅੰਦਰ ਤੱਕ ਪੂਰੇ ਫੇਫੜਿਆਂ ਦੇ ਵਿੱਚ ਲੰਗਸ ਤੱਕ ਫੈਲ ਚੁੱਕੀ ਅਤੇ ਹੁਣ ਬਾਪੂ ਜੀ ਨੇ ਸਾਲ ਤਾਂ ਫਿਰ ਦੁਬਾਰਾ ਵਿਚਾਰਾ ਆਲੂ ਪੱਟਣ ਲੱਗ ਗਿਆ ਮਿਹਨਤ ਕਰਨ ਲੱਗ ਗਿਆ ਇੰਨਾ ਮਿਹਨਤੀ ਬੰਦੇ ਆ ਬਾਪੂ ਜੀ ਜਿੱਦਣ ਆਏ ਸੀ ਸਾਡੇ ਕੋਲ ਉਹਨਾਂ ਜ਼ਖਮਾਂ ਦੇ ਵਿੱਚ ਉਸ ਟਾਈਮ ਐਡਾ ਵੱਡਾ ਜ਼ਖਮ ਸੀ ਉਸ ਦਿਨ ਵੀ ਦਿਹਾੜੀ ਕਰਦੇ ਆਏ ਸੀ ਉਸ ਦਿਨ ਵੀ ਬਾਪੂ ਕਿਸੇ ਦੇ ਘਰ ਉੱਥੇ ਖੇਤ ਦੇ ਵਿੱਚ ਆਲੂ ਪੱਟ ਰਹੇ ਸੀ ਦੋਨੇ ਸੱਸ ਨੂੰ ਸੋਰੀ ਸੱਸ ਨੂੰ ਕਹੀ ਜਾਂਦਾ ਸਹੁਰਾ ਅਤੇ ਨੂੰਹ ਜਾਣੀ ਕਿ ਕਹਿ ਸਕਦੇ ਪਿਓ ਧੀ ਕੋਈ ਵੀ ਰਿਸ਼ਤਾ ਦੇ ਦੀਏ ਆਪਦਾ ਇਹ ਕਾਰਜ ਕਰਕੇ ਇੱਕ ਰੋਟੀ ਖਾਂਦੇ ਸੀ ਜਿਹੜਾ ਬਾਪੂ ਜੀ ਦਾ ਬੇਟਾ ਸੀ ਉਹ ਸਪਰੇਆਂ ਦਾ ਕੰਮ ਕਰਦਾ ਸੀ ਸਪਰੇਆਂ ਵੱਡੀ ਮਸ਼ੀਨ ਸੀ ਉਹਦੇ ਕੋਲ ਜਿਹੜੇ ਜਿਹੜੀ ਜ਼ਹਿਰ ਅਸੀਂ ਖਾਂਦੇ ਹਾਂ ਕਣਕ ਝੋਨੇ 'ਤੇ ਲੋਕ ਪਾਉਂਦੇ ਆ ਉਹਨਾਂ ਲਈ ਨਾ ਅੱਜ ਕੱਲ੍ਹ ਸਿਸਟਮ ਕੀ ਹੈ ਪਿੰਡਾਂ ਦੇ ਵਿੱਚ ਇੱਦਾਂ ਦੇ ਬੰਦੇ ਆ ਉਹ ਇਕੱਲਾ ਕੰਮ ਹੀ ਸਪਰੇਅ ਦਾ ਕਰਦੇ ਹਾਇਰ ਕਰ ਲੈਂਦੇ ਆ ਅਤੇ ਉਹ ਬੜਾ ਐਕਸੈਸ ਦੇ ਵਿੱਚ ਨਸ਼ਾ ਕਰਦੇ ਆ ਉਹ ਬੰਦੇ ਕਿਉਂਕਿ ਉਹਨਾਂ ਨੂੰ ਸਪਰੇਅ ਦਾ ਨਸ਼ਾ ਹੀ ਇੰਨਾ ਜ਼ਿਆਦਾ ਹੋ ਜਾਂਦਾ ਉਹਨੂੰ ਇੰਨਾ ਜ਼ਿਆਦਾ ਰੋਜ਼ ਹਰ ਰੋਜ਼ ਸਪਰੇਅ ਇੱਕ ਬੰਦੇ ਦਾ ਤੁਸੀਂ ਸੋਚੋ ਇੱਕ ਪ੍ਰੈਸਟੀਸਾਈਜ਼ ਦਾ ਸਪਰੇਅ ਹਰ ਰੋਜ਼ ਕਰਨਾ ਇੱਕ ਬੰਦੇ ਨੂੰ ਉਹਦੇ ਅੰਦਰ ਕਿੰਨੀ ਪ੍ਰੈਸਟੀਸਾਈਜ਼ ਚੱਲ ਜਾਂਦੀ ਹੈ ਕੋਈ ਮਾਸਕ ਨਹੀਂ ਕੋਈ ਪ੍ਰਬੰਧ ਨਹੀਂ ਸਪੈਸ਼ਲ ਕੋਈ ਇੱਦਾਂ ਦੇ ਸਿਸਟਮ ਨਹੀਂ ਹੈਗੇ ਮਾਨੀ ਕਿ ਉਹ ਬਾਪੂ ਜੀ ਦਾ ਬੇਟਾ ਸੀ ਜਿਹੜਾ ਉਹ ਨਸ਼ੇ ਇੰਨੇ ਕਰਨ ਲੱਗ ਗਿਆ ਗੋਲੀਆਂ ਹੋਰ ਸਿੰਥੈਟਿਕ ਡਰੱਗ ਦੇ ਵਿੱਚ ਇੰਨਾ ਲਿਪਤ ਹੋ ਗਿਆ ਉਹ ਤਾਂ ਅਖੀਰ ਨੂੰ ਉਸ ਅਕਾਲ ਚਲਾਣਾ ਕਰਕੇ ਉਹ ਸੁੱਕ ਸੁੱਕ ਕੇ ਹੱਡੀਆਂ ਦਾ ਪਿੰਜਰ ਬਣ ਕੇ ਉਸ ਵੀਰ ਦੀ ਮੌਤ ਹੋ ਗਈ ਅਤੇ ਇਹ ਭੈਣ ਵਿਚਾਰੀ ਵਿਧਵਾ ਹੋ ਗਈ ਬਾਪੂ ਇਲਾਜ ਲਈ ਪਹਿਲੇ ਮੁੱਖ ਪੱਕਾ ਹੋ ਗਈ ਸੀ ਉਹ ਪੱਕਾ ਹੋ ਗਈ ਸੰਤਾਨਪੁਰ ਬਾਪੂ ਜੀ ਦੇ ਹੱਥਾਂ ਦੇ ਵਿੱਚ ਹੀ ਬਾਪੂ ਜੀ ਦਾ ਬੇਟਾ ਸਵਾਸ ਛੱਡ ਗਿਆ ਬਾਪੂ ਰਘਵੀਰ ਸਿੰਘ ਸੰਧੂ ਉਸ ਤੋਂ ਬਾਅਦ ਖੁਦ ਤੁਹਾਨੂੰ ਜਿਵੇਂ ਦੱਸਿਆ ਕੈਂਸਰ ਵਰਗੀ ਨਾਮੁਰਾਦ ਬਿਮਾਰੀ ਦਾ ਸ਼ਿਕਾਰ ਹੋ ਗਿਆ ਬਾਪੂ ਸਾਡੇ ਕੋਲ ਆਇਆ ਤੁਹਾਨੂੰ ਜਿਵੇਂ ਦੱਸਿਆ ਸਾਡੇ ਪਰਿਵਾਰ ਦੇ ਵਿੱਚ ਇੱਕ ਸਾਲ ਤੋਂ ਜੁੜੇ ਹੋਏ ਨੇ ਬਾਪੂ ਜੀ ਆਪਰੇਸ਼ਨ ਹੋਇਆ ਸਾਡੀ ਆਦਤ ਆ ਜਦੋਂ ਵੀ ਪਰਿਵਾਰ ਦਾ ਕੋਈ ਵੀ ਮੈਂਬਰ ਆਉਂਦਾ ਸੀ ਪੂਰੇ ਟੈਸਟ ਕਰਾਉਂਦੇ ਹਾਂ ਜਦੋਂ ਮੀਨਾ ਭੈਣ ਵੀ ਨਾਲ ਆਈ ਤਾਂ ਅਸੀਂ ਮੀਨਾ ਭੈਣ ਦੇ ਵੀ ਸਾਰੇ ਟੈਸਟ ਕਰਾਏ ਤਾਂ ਜਦੋਂ ਟੈਸਟਾਂ ਦੀ ਰਿਪੋਰਟ ਦੇ ਵਿੱਚ ਵੀ ਭੈਣ ਐੱਚ ਆਈ ਵੀ ਪੋਜ਼ਿਟਿਵ ਪਾਏ ਗਏ ਅਤੇ ਜਦੋਂ ਸਾਰੀ ਗੱਲ ਪਿੰਡੋਂ ਪਤਾ ਕੀਤੀ ਵੀ ਇਹਨਾਂ ਦੇ ਬੇਟੇ ਦੀ ਜ਼ਿੰਦਗੀ ਕਿੱਦਾਂ ਖਤਮ ਹੋਈ ਕਿੱਦਾਂ ਕਿੱਦਾਂ ਉਹ ਬਿਮਾਰ ਹੋਏ ਤਾਂ ਸਾਰਾ ਕਲੀਅਰ ਹੋਇਆ ਵੀ ਇਹਨਾਂ ਦਾ ਬੇਟਾ ਐੱਚ ਆਈ ਵੀ ਪੋਜ਼ਿਟਿਵ ਸੀਗੇ ਤਾਂ ਉਸ ਤੋਂ ਬਾਅਦ ਇਹ ਭੈਣ ਵੀ ਅੱਜ ਉਸ ਬਿਮਾਰੀ ਨਾਲ ਲੜ ਰਹੀ ਹੈ ਪਰ ਵਾਹਿਗੁਰੂ ਦੀ ਬਹੁਤ ਕਿਰਪਾ ਮੇਰੀ ਭੈਣ 'ਤੇ ਹੁਣ ਠੀਕ ਹੈ ਜਮਾਂ ਬਹੁਤ ਵਧੀਆ ਜ਼ਿੰਦਗੀ ਜਿਉਂ ਰਹੀ ਹੈ ਭੈਣ ਸਾਡੇ ਨਾਲ ਸੇਵਾ ਕਰਾਉਂਦੀ ਹੈ ਘਰ ਬਿਮਾਰ ਦੁੱਖ ਸਾਰੇ ਹੋ ਜਾਂਦੇ ਲੇਕਿਨ ਉਹ ਸਾਹ ਲੈਤੇ ਰਹੋਗੇ ਘਰ ਆਧਾ ਸਾਰੇ ਰਾਤ ਬੈਠੀ ਕੇ ਦਿਨ ਘੱਟ ਨੇ ਪੜ ਜਾਂਦੇ ਬਈ ਅੱਧੇ ਘੱਟ ਹੀ ਮੈਂ ਸਾਰੇ ਰਾਤ ਬਾਹਰ
जोड़ने हिचकी फाड़ दोगी तो जोड़ दूध मुख चम्मच ना खिला रहा दूध चाय सारे कुछ हाँ मुंडा के मगर नींद दिन दो तीन महीना मगर नींद नहीं आई हिचकी है एकदम मुख भी बंद होगी इस भैन का पता नहीं की रिश्ता सी इस परिवार का देखो किदा कितों आसाम तो भैन आई इस भैन ने इन्नी सेवा की पहले तो बापू जी के बेटे की हूँ बापू जी की अज तुहाडे लाइव सामने होने का कारण की सी मैं कई दिनों तो देख रहा कि भैन बापू जी नू यानी कि पजामा तक पाने के नाल हैल्प करते कई बार उन्होंने ढूई दबदे ने मालिश करते ने सिर कित कि इन्नी सेवा करते ने यानी कि मन बड़ा चंगा लग्या मन में भी ये भैन का देखो साढ़े नाल की रिश्ता बन गया ये मीना भैन का बापू नाल की रिश्ता वा ये बेटे नू सारी इन्हें कितना टाइम सेवा की है ना दस दिया भैन कितना टाइम उनका बीमार मंजे पे पड़े रहे इनके बेटे मुंडा बीमार भी देखनी नहीं आई लेकिन पापे के बने भाई से गल करवा दे मैं नहीं करती कल गल बंद कर देते फोन मगर गुस्सा लग गया तेरा मीना वहां पे भी शादी हुआ था बच्चे थे हाँ, तुम्हारे मैं हां असम में हां जी कितने बच्चे हैं मेरा तो दोस्त एक दो बच्चे हां जी एक कुड़ी तो मुंडा बाद में तेरी कभी बात हुई उनसे आज तक नहीं नहीं वो बहुत दूर है पिंड बहुत दूर है तू मिलना चाहते तेरा मन करता उसको नहीं पहले बहुत मन लगते से मिलने का तो मेरे मुंडा का सुशीत कुड़ी का नाम है सुशीता तो मुंडा का है अनूप अनूप जिला कौन सा है बड़े आसाम ओ जिला में नहीं पता ना करके तो मैं मुड़ के मैं गया ही नहीं ना तेरे को एड्रेस नहीं पता हाँ एड्रेस में ओ मम्मी ना गुस्सा हो के मैं बाहर निकल गई मैं घर से नहीं निकलती तेरे को शाम से कौन लेके आया तेरे को इधर मैं एक चाची नहीं सी पापा और किसी ने सी मुझको नाल में आई तो वो कितने चल गई तो मेरे को छोड़ दे नहीं नहीं तेरे को वो तू खुद आई थी तेरे को वो लेके आए थे अपने पिंड का सी अपने गांव के बंदे के साथ आए तो इधर वो तेरे को छोड़ के चला गया इधर हां एक बूढ़ी सी बूढ़ी का नाल है वो कहते चल के काम करने चल गया हां तो मैं के दूसरे जगह मम्मा के काम में लगाते से लगाए दी से तो मैं बोला मैं आ काम नहीं करना मैं तो फिर मैं पाजी कितने भी काम करोगी क्या काम करवाते थे रोटी पानी इधर ही बनाते से घर पे हां नहीं नहीं ये कोठी में कोठी हां एक डॉक्टर के घर में से तू जब जी बाबा जी आपको मैं पता नहीं रब ने पता नहीं रब ने मके कितने ना कितने आन के मके इथे मिला देते मैं तो ओहे मके ता आशीर्वाद मांगे बोले कितने भी मके धोखा नहीं देते लेकिन रब ने मके बहुत आशीर्वाद देते तो के कितना ना कितना दूर से मैं आ गई सही बात है बोले मिंदे कितने काम करी मेहनत करके मैं एखन तो घरे भी चूना काना कदे पड़ा है वैसे पड़ा है हां ਯਾਨੀ ਕਿ ਅੱਜ ਦੀ ਜਿਹੜੀ ਇੱਕ ਹੋਸ ਇੱਕ ਦੁੱਖ ਨਾਲ ਭਰੀ ਹੋਈ ਗੱਲ ਆ ਵੀ ਬਾਪੂ ਜੀ ਦਾ ਬੇਟਾ ਸਵਰਗਵਾਸ ਹੋ ਗਿਆ ਬਾਪੂ ਜੀ ਇਸ ਟਾਈਮ ਡੈਥ ਬੈੱਡ 'ਤੇ ਪਏ ਨੇ ਭੈਣ ਬਿਮਾਰੀ ਨਾਲ ਜੂਝ ਰਹੀ ਜਿਵੇਂ ਤੁਹਾਨੂੰ ਦੱਸਿਆ ਇਹਨੇ ਵਿਚਾਰੀ ਨੇ ਸੇਵਾ ਕਰਦੀ ਨੇ ਪਤਾ ਨਹੀਂ ਕਿੱਦਾਂ ਉਹ ਬਿਮਾਰੀ ਨੂੰ ਗੱਲ ਲਾ ਲਿਆ ਕਿਵੇਂ ਇਸ ਭੈਣ ਦੇ ਵਿਚਾਰੀ ਦੀ ਜ਼ਿੰਦਗੀ ਦੇ ਵਿੱਚ ਵੀ ਪਰ ਇਸ ਭੈਣ ਦਾ ਰਿਸ਼ਤਾ ਦੇਖੋ ਕੀ ਆ ਇਹ ਮੀਨਾ ਭੈਣ ਨੂੰ ਯਾਦ ਰੱਖਿਓ ਇਸ ਗੱਲ ਨੂੰ ਆਸਾਮ ਦੇ ਵਿੱਚ ਜੰਮੀ ਕਿੱਦਾਂ ਉੱਥੋਂ ਸਮਗਲ ਹੋ ਕੇ ਇੱਥੇ ਆਈ ਭੈਣ ਜਿਹੜੀ ਬਾਪੂ ਜੀ ਨੇ ਵੀ ਗੱਲ ਦੱਸੀ ਉਸ ਤੋਂ ਬਾਅਦ ਭੈਣ ਨੂੰ 1600 ਰੁਪਇਆ ਅਦਾ ਕਰਕੇ ਬਾਪੂ ਜੀ ਨੇ ਆਪਣੀ ਧੀ ਬਣਾ ਲਿਆ ਨੂੰਹ ਬਣਾ ਲਿਆ ਪੁੱਤ ਦੀ ਸੇਵਾ ਕੀਤੀ ਪਹਿਲਾਂ ਬਾਪੂ ਦੇ ਦੀ ਹੁਣ ਬਾਪੂ ਦੀ ਸੇਵਾ ਕਰ ਰਹੀ ਹੈ ਭੈਣ ਮੀਨਾ ਵਿਚਾਰੀ ਅਤੇ ਬਾਪੂ ਸੰਧੂ ਪਰਿਵਾਰ ਨਾਲ ਬਾਪੂ ਦਾ ਲਿੰਕ ਬਾਪੂ ਕਿੰਨੇ ਭੈਣ ਭਰਾ ਸੀ ਤੁਸੀਂ ਭੈਣਾਂ ਕਿੰਨੀਆਂ ਸੀ ਦੋ ਸੀ ਤੇ ਭਰਾ ਵੀ ਇੱਕ ਹੋਰ ਆ ਉਹ ਕੀ ਕਰਦਾ ਭਰਾ ਨਹੀਂ ਨਹੀਂ ਸਾਰਾ ਮੁੱਕ ਗਿਆ ਕੋਈ ਰਹਿ ਗਿਆ ਇਹ ਰੱਗ ਕੋਈ ਨਾ ਬਿਜਲੀ ਮੇ ਕੰਮ ਕਰਦੀ ਬਿਜਲੀ ਚ ਕੰਮ ਕਰਦਾ ਹੈ ਤੇ ਪਹਿਲੇ ਬੰਦੇ ਸੱਟ ਤੋਂ ਬਾਅਦ ਜਿਹੜੇ ਕਿ ਸੰਧੂ ਪਰਿਵਾਰ ਅੱਜ ਇਸ ਲੈਵਲ ਤੇ ਖੜਾ ਅੰਧੇਰਾ ਕੁਛ ਨਹੀਂ ਹੈਗਾ ਅੱਗੇ ਨਾ ਪਿੱਛੇ ਕੁਛ ਨਹੀਂ ਹੈਗਾ ਬਾਪੂ ਵੀ ਕਿਸੇ ਟਾਈਮ ਕਹਿੰਦੇ ਕਹਾਉਂਦੇ ਬੰਦਿਆਂ 'ਚ ਗਿਣਿਆ ਜਾਂਦਾ ਸੀ ਤੰਦਾ ਊਰਾ ਪਿੰਡ 'ਚ ਜਾ ਕੇ ਬਾਪੂ ਰਘਵੀਰ ਸਿੰਘ ਬਾਰੇ ਤੁਸੀਂ ਪੁੱਛ ਸਕਦੇ ਹੋ ਅੱਜ ਘਰ ਦੇ ਵਿੱਚ ਵੀ ਕਾਂ ਪੈਂਦੇ ਆ ਬਾਪੂ
बेचारा इस तरह बैठा तो बापू की नूह बेचारी सेवा तो लगी हुई है भैन दावदे बच्चे पता नहीं कितने किदा इन एड्रैस भी नहीं पता अपना असं बेनती करते हैं आसाम तो है भैन कुछ तो पता होगा ना बिना तेरे को कुछ तो याद है गाँव का उसी का नाम धरुआत है याकूब। हाँ जी हाँ जी। तुम हिंदू फैमिली से हो या मुसलमान? मुसलमान नहीं, यीशु मसीह। यीशु मसीह। हाँ जी हाँ। क्रिश्चियन फैमिली नू बिलोंग कर दिया। मेरे भाई का है अनिल। अनिल तुम्हारा भाई? हाँ जी। बड़ा है या छोटा? छोटा है। तीन ब्याह हुए तो दो ब्याह नहीं हुए सी भाई घर से। हाँ। डैडी तो मर गया है। डैडी का नाम याकूब। याकूब। और माँ का नाम? सीला। और भाई का नाम? अनिल। अनिल ते एक का अजीत। अजीत। जैसे बापू का गोत है संधु। हाँ, तुम्हारा क्या था? हाँ, तुम्हारा क्या पीछे लगाते हैं? जकूब के पीछे क्या लगाते हैं? बागोतर है पाजी में। बागोतर चेता में भूल गई है तो बागोतर है चेता नहीं आ बागोतर चलो कोई बात। मेरा मामी का नाम तिर्की है। तिर्की। हाँ जी। शीला तिर्की। हाँ जी। और तुम्हारे नानके कहाँ पे पता कुछ? ओ तो नहीं पता, वो तो दूर है। मैं उतना मैं भाग में उतने नहीं रहती, मैं मम्मी के घर रहती हूँ। मम्मी के घर से मेरे नियाना इतना बड़े बड़े से छोटे छोटे इतने बड़े बड़े से तो मेरा सास ने लेगी। हाँ तो मेरे मम्मी ने घर से ना मेरा मम्मी का चार मुंडे है तो मैं कली से मम्मी का घर है वो मेरे को डैडी मर गया तो मेरे चार भाई हैं और तुम अकेली लड़की बहन थी। हाँ, तो मेरे मम्मी ने घर से मेरे सामान लेगी घर से लड़ाई करके तो मैं गुस्सा के मारे निकल के। रोना मत बहन, रो मत। तुम्हारी मम्मी का ने सामान निकाल दिया तुम्हारा है। मैंने तेरे को आज तक रोते नहीं देखा जब से तू इधर आई है। मैंने कभी तुम्हारी आंख में आंसू नहीं देखा मीना। कितने साल, एक साल से तू इधर है, मैंने आज तक तेरे को कभी रोते नहीं देखा बहन। रो मत मेरी बहन, रोना नहीं। तेरा भाई है ना इधर जैसे बाबा है, हम तुम्हारे भाई है। तो नहीं है, हम तुम्हारे भाई नहीं है। हाँ, अपने हैं सारे। हम तुम्हारे भाई नहीं है मीना भैन। साडे माता जी होनी है जेडे है ना, माता सरजीत कौर, माता शिमला देवी, रिहाना भैन, रचना भैन, माता कांता मट्टू भैन, गीता मित्तल, उन्होंने केयर करती है साडे फूलन दे नाल। भैन दोनों एक टिकने भैन जिन्हें कि जो भी साढ़े को आती उन्होंने नमाना, उन्होंने रोटी खवानी, उन्होंने बालों बहना है ना, गुत्तां करनियां, कपड़े धोने उन्होंने। दिनपुर रात साढ़े ना मेरी भैन सेवा करा रही है पिछले एक साल तो। साल के दो तीन महीने चले भी गए सी, पिंड चले जाते हैं उतों फिर, क्योंकि दवाई बापू की चलती है, बीमारी बहुत वड्डी सी, फिर इतने आना पैंदा सी, इन्हां दी मेडिसिन इतों चलती करके। जाने कि तुहानूं दसदे आ भी किदां रिश्ते एक दूजे नाल जुड़ जाते हैं, किदां समाज बुनिया होया एक तागे दे विच, कच्चे तागे दीआं डोरां दे बने रिश्ते भी जिंदगी निगा देंगे। की रिश्ता सी बापू का तेरा, 1600 रुपए का, तो अज पहला पुत संभालिया, अज बापू भी संभाल रही है भैन, खुद आप इस परिवार च आके बेचारी किड्डा इनू गिफ्ट मिलया इस परिवार तो। ये साडा अज का एक छोटा जिहा तुहाडे नाल सी पहलू, साडे कोल जिंदगी दे बड़े वड्डे वड्डे समाज दे नाल घिरे हुए जिंदगी दियाँ दुख ते तकलीफां नाल घिरे हुए इंसानां दियाँ जिंदगियां जिहड़ियां फरोलण वालियां पईआं, असीं फरोलदे रहिंदे अक्सर, पर तुहाडे नाल शेयर करन दी असीं रीत बहुत वारी सोचदे आं वी तुहाडे तक पहुँचाया करिए इन्हां गल्लां नूं, तुसीं वी समझो इस गल नूं, पर समां बड़ा घट समाज दे विच विचरदिआं दा, इन्हां परिवारक मैंबरां नाल, इन्हां बजुर्गां नाल गल्लां बातां, इन्हां दी सांभ संभाल दे विच इन्ना निकल जांदा वी असीं तुहाडे तक वीडियो भी नहीं शेयर कर पाउंदे। तो
ਪਰ ਅਸੀਂ ਕੋਸ਼ਿਸ਼ ਕਰਿਆ ਕਰਾਂਗੇ ਤਾਂ ਜੋ ਤੁਸੀਂ ਕੁਛ ਦੇਖ ਕੇ ਤੁਸੀਂ ਸਮਝ ਕੇ ਇਸ ਚੀਜ਼ ਨੂੰ ਬਦਲ ਸਕੋ। ਤੁਹਾਡੇ ਨੇੜੇ ਤੇੜੇ ਕੋਈ ਸੁਖਵੀਰ ਸਿੰਘ ਸੰਧੂ ਦੇ ਪਰਿਵਾਰ ਵਰਗਾ ਪਰਿਵਾਰ ਨੇ ਜਾਂ ਇਹਨਾਂ ਦੇ ਬੇਟੇ ਵਰਗਾ ਕੋਈ ਉਹ ਜਵਾਨ ਗੱਭਰੂ ਤੁਸੀਂ ਉਹਨੂੰ ਬਚਾ ਸਕਦੇ, ਤੁਸੀਂ ਉਹਦੀ ਮਦਦ ਕਰ ਸਕਦੇ। ਤੁਸੀਂ ਆਪਣੇ ਪਿੰਡ ਜ਼ਰੂਰ ਝਾਤ ਮਾਰਿਆ ਕਰੋ। ਜਿਹੜੇ ਸਪਰੇਆਂ ਦਾ ਕੰਮ ਕਰਦੇ ਆ ਬੰਦੇ, ਤੁਸੀਂ ਉਹਨਾਂ ਨੂੰ ਕੋਈ ਨਹੀਂ ਪੁੱਛਦਾ, ਉਹਨਾਂ ਨਾਲ ਰੇਟ ਕਰ ਲੈਂਦੇ। ਹਰੇਕ ਬੰਦਾ ਚਾਹੁੰਦਾ ਮੇਰੇ ਤੋਂ 5 ਰੁਪਏ 10 ਰੁਪਏ ਘੱਟ ਲੈ ਲੈਣ ਕਿੱਲੇ ਦੇ ਹਿਸਾਬ ਨਾਲ। ਉਹਨਾਂ ਨੂੰ ਨਸ਼ਾ ਖਵਾ ਖਵਾ ਕੇ ਅਸੀਂ ਉਹਨਾਂ ਤੋਂ ਸਪਰੇਆਂ ਕਰਵਾਈ ਜਾਂਦੇ ਹਾਂ। ਅਸਲ 'ਚ ਉਹਨਾਂ ਨੂੰ ਖੁਰਾਕ ਦੀ ਲੋੜ ਹੁੰਦੀ ਹੈ, ਅਸਲ ਉਹਨਾਂ ਨੂੰ ਮਾਸਕ ਉਹਨਾਂ ਦੀ ਪੂਰੀ ਉਸ ਟਾਈਮ ਜਿਹੜੀ ਉਹਦੀ ਧਿਆਨ ਰੱਖਣ ਦੀ ਲੋੜ ਹੁੰਦੀ ਹੈ, ਜਿਹੜੀਆਂ ਉਹਨਾਂ ਸੁਵਿਧਾਵਾਂ ਦੀ ਲੋੜ ਹੁੰਦੀ ਹੈ। ਇੱਕ ਬੰਦਾ ਆਪਦੇ ਖੇਤ ਦੇ ਵਿੱਚ ਇੱਕ ਵਾਰ ਸਪਰੇ ਕਰਦਾ ਇੱਕ ਦਿਨ ਲਈ, ਉਹਨੂੰ ਚੱਕ ਮੈਂ ਆਪਣੀ ਜ਼ਿੰਦਗੀ 'ਚ ਪਹਿਲਾਂ ਛੋਟਾ ਹੁੰਦਾ ਜਦੋਂ ਅਸੀਂ ਖੇਤੀਬਾੜੀ ਕਰਦੇ ਸੀ, ਬਹੁਤ ਵਾਰੀ ਮੈਂ ਸਪਰੇ ਕਰਦੇ ਰਹੇ ਹਾਂ। ਪਰ ਜਦੋਂ ਦੀ ਸੁਰਤ ਸੰਭਾਲੀ ਅੱਜ ਤੱਕ ਕਦੇ ਵੀ, ਕਿਉਂਕਿ ਜ਼ਹਿਰ ਬੀਜ ਰਹੇ ਅਸੀਂ ਸਪਰੇ ਕਰਦੇ ਹਾਂ ਜਦੋਂ, ਤਾਂ ਇੰਨਾ ਨਸ਼ਾ ਹੋ ਜਾਂਦਾ ਸੀ ਉਸ ਚੀਜ਼ ਦਾ ਜਦੋਂ ਸਪਰੇ ਕਰਦੇ ਹੁੰਦੇ ਸੀ। ਅਤੇ ਇੱਕ ਬੰਦਾ ਹਰ ਰੋਜ਼ ਉਹੀ ਕੰਮ ਕਰਦਾ, ਉਹਦੇ ਅੰਦਰ ਕਿੰਨੀ ਉਹ ਚਲੇ ਜਾਂਦੀ ਹੈ ਪ੍ਰੈਸਟੀਸਾਈਜ਼, ਅਤੇ ਉਹ ਬੰਦੇ ਦੇ ਲੰਗਸ ਵਗੈਰਾ ਕਿੱਦਾਂ ਗਲ ਜਾਂਦੇ ਆ। ਫਿਰ ਉਹ ਨਸ਼ੇ ਦੇ ਵਿੱਚ ਆਦੀ ਹੋ ਕੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਨਸ਼ੇ ਦੇ ਵਿੱਚ ਵੀ ਮੈਂ ਕੀ ਕਰਦਾ। ਤਾਂ ਇੱਦਾਂ ਸਪਰੇਆਂ ਕਰਨ ਵਾਲੇ ਬੰਦੇ ਤੁਸੀਂ ਪਿੰਡਾਂ 'ਚ ਆਪਦੇ ਝਾਤੀ ਮਾਰ ਕੇ ਦੇਖੋ ਕਿੰਨੇ ਮਰ ਗਏ ਹੁਣ ਤੀਕਰ, ਅਤੇ ਕਿੰਨੇ ਮਰਨ ਵਾਲੇ ਪਏ ਆ ਵਿਚਾਰੇ। ਸਿਰਫ ਇਸੇ ਕਰਕੇ ਉਹ ਧਰਤੀ 'ਚ ਵੀ ਜ਼ਹਿਰ ਬੋਲਦੇ, ਆਪਦੇ 'ਚ ਵੀ ਜ਼ਹਿਰ ਬੋਲਦੇ। ਅਤੇ ਜਿਹੜਾ ਜ਼ਿਮੀਂਦਾਰ ਕਰਾਉਂਦਾ ਖੇਤੀ ਸਪਰੇ, ਉਹਨੂੰ ਐਂ ਲੱਗਦਾ ਵੀ 2 ਕੁਇੰਟਲ ਵੱਧ ਨਿਕਲਿਆ ਝਾੜ, ਪਰ ਉਹ ਜ਼ਹਿਰ, ਉਹ ਜ਼ਹਿਰ ਖਵਾ ਰਹੇ ਆਪਾਂ ਕਿਹਨੂੰ। ਤੁਹਾਡਾ ਬੀਜਿਆ ਹੋਇਆ ਝੋਨਾ, ਊਸ਼ਾ ਝੋਨਾ ਬੀਜਿਆ ਹੋਇਆ ਤੁਹਾਡਾ, ਜਿਹੜਾ ਅੱਜ ਤੁਸੀਂ ਕਹਿੰਦੇ ਹੋ ਵੀ ਅਸੀਂ ਝੋਨਾ ਬੀਜਦੇ ਹਾਂ, ਸਾਨੂੰ 50,000 60,000 70,000 ਰੁਪਇਆ ਸਾਲ ਦੀ ਇਨਕਮ ਹੁੰਦੀ ਆ, ਉਹ ਜ਼ਹਿਰ ਆ। ਜ਼ਹਿਰ ਖਵਾ ਰਹੇ ਹਾਂ, ਧਰਤੀ ਨੂੰ ਵੀ ਜ਼ਹਿਰ ਬਣਾ ਰਹੇ ਹਾਂ, ਇਨਸਾਨਾਂ ਨੂੰ ਵੀ ਜ਼ਹਿਰ ਖਵਾ ਰਹੇ ਹਾਂ, ਖੁਦ ਵੀ ਜ਼ਹਿਰ ਖਾ ਰਹੇ ਹਾਂ। ਉਸ ਪੈਸੇ ਨਾਲ ਤੁਹਾਡੇ ਬੱਚੇ ਪੜ੍ਹ ਲਿਖ ਕੇ ਅਫਸਰ ਨਹੀਂ ਬਣ ਸਕਦੇ, ਤੁਹਾਡੇ ਘਰਾਂ 'ਚ ਵੀ ਤਕਲੀਫਾਂ ਵੱਧ ਰਹੀਆਂ ਨੇ ਉਹਦੇ ਨਾਲ, ਕਿਉਂਕਿ ਤੁਹਾਡੀ ਖਵਾਈ ਹੋਈ ਜ਼ਹਿਰ ਲੋਕਾਂ ਨੇ ਘਰਾਂ 'ਚ ਤਕਲੀਫਾਂ ਬਣਾ ਰਹੀ, ਵਧਾ ਰਹੀ ਹੈ, ਅਤੇ ਤੁਹਾਡੇ ਘਰਾਂ 'ਚ ਵੀ ਵੱਧ ਰਹੀਆਂ ਤਕਲੀਫਾਂ। ਅਤੇ ਇੱਧਰ ਸਾਡੇ ਜਮਾਤੂ ਅਤੇ ਗੋਪਾਲ ਬੈਠੇ ਆ, ਬਾਪੂ ਨੂੰ ਲਿਆਈ ਉਹਦੇ ਕਾਕਾ, ਅਤੇ ਮੈਡਮ ਮਿਲਣਾ ਪੈਣਾ ਮੈਡਮ ਬਹਿਨ ਕਾ ਜਮਾਈ ਫੋਨ ਮੰਗੇ, ਮੈਂ ਫੜਾ ਦਿੱਤੀ। ਪਾਪੇ ਕੇ ਗੱਲ ਕੀਤੀ ਉੱਥੇ ਛੇਤੀ ਮੀਨਾ ਕਾ ਨਾਮ ਲਗਵਾ ਆਪਣੇ ਜਗ੍ਹਾ, ਤੋ ਕਿਸੇ ਨੇ ਧੱਕਾ ਮਾਰ ਕੇ ਖੇਤ ਬਾਹਰ ਨਿਕਾਲ ਦੇਗੀ, ਮੈਂ ਪਰ ਬਾਹਰ ਕੌਣ ਨਿਕਲਾਓਗੀ ਪਾਪਾ, ਤਾਂ ਉਦੋਂ ਸੇ ਮੈਂ ਫੋਨ ਨਹੀਂ ਦਿੱਤੀ ਪਾਪੇ। ਉਨਕੀ ਸੋਚ ਐਸੀ ਹੈ, ਇਹ ਤਾਂ ਬੋਲਾ ਧੱਕਾ ਕਿੱਦਾਂ ਨਿਕਲਾ, ਆ ਵੱਡਾ ਲੋਹਾ ਟੁੱਟੇ ਸੀ ਛੱਤ 'ਚ, ਹਾਂ ਉਹ ਫਿਰ ਮੈਂ ਲਈ ਆ ਕੇ ਲਈ ਇੱਕ ਲੋਹੇ ਵੱਡਾ, ਉਹ ਲਾਈ ਬਲਾ ਲੈ ਕੇ ਵੀ ਬਣਾ ਲਈ। ਚੱਲ ਮਾਰਾ ਮੋਟੇ ਕੋਈ ਬਾਤ ਨਹੀਂ ਬਹਿਣ, ਜੋ ਤੂਨੇ ਇਸਕੇ ਬਾਬਾ ਕੇ ਲਈ ਕੀਆ ਜਿਸਕੇ ਪਰਿਵਾਰ ਕੇ ਲਈ ਕੀਆ, ਤੋ ਵੋ ਕਰ ਨਹੀਂ ਸਕਤਾ, ਹਮ ਬਾਤ ਕਰਤੇ ਹੈਂ ਬਾਅਦ ਮੈਂ ਆਪਕੇ ਬਾਤ। ਗੋਪਾਲ ਸਾਡਾ ਸੈਲੀਬ੍ਰਿਟੀ ਆ, ਸਾਰੇ ਜਾਣਦੇ ਆ ਇਹਨੂੰ, ਜਿੰਨੇ ਵੀ ਆਉਂਦੇ ਨੇ ਸਾਰੇ ਪਹਿਲਾਂ ਗੋਪਾਲ ਬਾਰੇ ਪੁੱਛਦੇ ਆ, ਅਤੇ ਅੱਜ ਜਮਾਤੂ ਬਾਰੇ ਗੱਲ ਕਰਨ ਲੱਗੇ ਹਾਂ। ਜਮਾਤੂ ਬੋਲਣ ਲੱਗ ਗਿਆ, ਜਮਾਤੂ ਦੱਸਣ ਲੱਗ ਗਿਆ ਆਪਦੇ ਪਰਿਵਾਰ ਬਾਰੇ, ਆਪਦੇ ਪਿੰਡ ਬਾਰੇ ਅਤੇ ਆਪਦੇ ਬਾਰੇ 'ਚ ਤੁਹਾਨੂੰ ਸੁਣਾਉਂਦੇ ਹਾਂ ਜੀ। ਜਮਾਤੂ ਕੁਛ ਬੋਲਿਆ, ਕਈ ਵਾਰੀ ਇਹਦਾ ਮੂਡ 'ਤੇ ਡਿਪੈਂਡ ਕਰਦਾ, ਆਪਦਾ ਪਿੰਡ ਵੀ ਦੱਸਦਾ, ਆਪਦੇ ਭੈਣ ਭਰਾਵਾਂ ਦੇ ਨਾਂ ਵੀ ਦੱਸਦਾ, ਅਤੇ ਸ਼ਾਇਦ ਵਾਹਿਗੁਰੂ ਕਿਰਪਾ ਕਰਨ ਤੁਹਾਡੇ ਸਾਹਮਣੇ ਵੀ ਗੱਲ ਕਰੇ। ਉਹ ਵੀ ਕਰ ਗੱਲ ਜੀ, ਕੈਸੇ ਹੋ ਜਮਾਤੂ, ਇਸਕੋ ਬਾਹਰ ਨਿਕਾਲੋ ਪਹਿਲੇ, ਕੈਸੇ ਹੋ, ਠੀਕ ਹੈ, ਕਿਆ ਨਾਮ ਹੈ ਤੁਹਾਰਾ, ਜਨਥਾ, ਗਾਓ ਕਾ ਨਾਮ ਕਿਆ ਹੈ ਆਪਕੇ ਕਾ, ਜਨਥਾ, ਗਾਓ ਕਾ ਨਾਮ ਕਿਆ ਹੈ, ਬੜਕਾ ਚਪਾ, ਜ਼ਿਲ੍ਹਾ ਕੌਣ ਸਾ ਹੈ, ਹਜ਼ਾਰੀਬਾਗ, ਹਜ਼ਾਰੀਬਾਗ ਕੌਣ ਸਾ ਜ਼ਿਲ੍ਹਾ ਹੈ, ਹਜ਼ਾਰੀਬਾਗ ਬਿਹਾਰ ਮੇ, ਬਿਹਾਰ ਮੇ, ਗਾਓ ਕਾ ਨਾਮ ਕਿਆ ਬੋਲਾ, ਬੜਕਾ ਚਪਾ, ਬੜਕਾ ਚਪਾ, ਤੁਹਾਰੇ ਭਾਈ ਕਾ ਨਾਮ ਕਿਆ ਹੈ, ਨਰੇਨਾ, ਕਿਆ ਹੈ, ਨਰੇਨਾ, ਨਰੇਨਾ, ਬਹਿਨ ਕਾ ਨਾਮ ਕਿਆ ਹੈ, ਰੁਦਨੀ, ਰੁਦਨੀ, ਮੰਮੀ ਕਾ ਨਾਮ ਕਿਆ ਹੈ ਆਪਕੀ ਕਾ, ਮਾਂ ਕਾ ਨਾਮ, ਮਾਂ ਕਾ ਨਾਮ ਕਿਆ ਹੈ, ਜਮਾਤੂ, ਮਾਂ ਕਾ ਨਾਮ ਕਿਆ ਹੈ ਆਪਕੀ ਕਾ, ਨਰੇਨਾ, ਮਾਂ, ਮਾਂ, ਮੰਮੀ ਕਾ ਨਾਮ ਕਿਆ ਹੈ, ਨਰੇਨਾ, ਨਰੇਨਾ, ਭਾਈ ਕਾ ਨਾਮ, ਉਹ ਬਾਪ ਕਾ ਨਾਮ ਕਿਆ ਹੈ, ਬਾਪ ਕਾ, ਹਰੀ ਮਾਥੁਰ, ਹਰੀ, ਹਰੀ ਮਾਥੁਰ, ਹਰੀ ਮਾਥੁਰ, ਹਰੀ ਮਾਥੁਰ, ਗਾਓ ਕਾ ਨਾਮ ਦੁਬਾਰਾ ਬੋਲੋ, ਗਾਓ, ਗਾਓ ਕਾ ਨਾਮ ਕਿਆ ਹੈ, ਬਰਖਾ ਚਾਪਾ, ਬਰਖਾ ਚਾਪਾ, ਬਰਖਾ ਚਾਪਾ, ਬਰਖਾ ਚਾਪਾ, ਔਰ ਤੁਹਾਰਾ ਨਾਮ ਕਿਆ ਹੈ, ਜਮਾਤੂ, ਤੁਹਾਰਾ ਨਾਮ ਕਿਆ ਹੈ, ਜਨਥਾ, ਜਨਥਾ, ਅਰੇ ਜਨਥਾ ਹੈ ਇਸਕਾ ਨਾਮ, ਭਾਈ ਜਿਹਨੂੰ ਜਮਾਤੂ ਦੇ ਨਾਮ ਨਾਲ 40 ਸਾਲ ਬੁਲਾਈ ਗਏ ਸਰਪੰਚ ਸਾਹਿਬ ਹੁਣੀ, ਉਹਦਾ ਨਾਮ ਜਨਥਾ ਵਾ, ਜਨਥਾ,
मां का नाम रुद्री ते भरा का नाम नरैना ते बाप का नाम की दसिया पिता का नाम क्या है नरैना नहीं बाप का हरी माथुर ते गांव का नाम हजारीबाग जिला दस दे गांव का नाम की दसिया दोबारा बताना भाई गांव का नाम क्या है जमातू गांव का नाम क्या है बरखा चौक ते ये जमातू का एड्रेस है जिहड़ा 40-42 साल वह शायद नहीं सुन सके जां समझ सके साढ़े को जमातू नूं आए नूं हजे एक साल पूरा होया नहीं गा तां उस कालपुरख वाहिगुरू ने जमातू का एड्रैस ये मूँह के निकलिया जमातू ठीक हो चलिया जमातू की दवाई चलती है जमातू गल्लां बातां करदा रोज़ वाहिगुरू का जाप करदा सवेरे तो रोज़ बोले सुन हाल ते वाहिगुरू जी खालसा वाहिगुरू जी फतेह के जकारे लाउंदा वा जमातू ते जमातू गल्लां करदा दादा कैसे हो दादा ए दादा कैसा है ठीक है दादा गांव जाना है ठीक है गांव चले गांव ठीक है गांव जाना नरैना के पास ठीक है जमातू ठीक है बोलो बोले सोनार बोलो बोले सोनार सत श्री अकाल बोलो वाहे गुरु जी सतनाम जी सतनाम ये उस काल पुरख वाहेगुरु जी कृपा बेनती करते हैं जमातू बारे जो नहीं जानते अब वीडियो जमातू की पुरानी जी उस टाइम बनाई से अब शेयर करा असं जमातू की वीडियो भी तुम देख सकते हो पेज तो जमातू के एड्रैस बारे जो कोई जानता पहचानता हजारीबाग बिहार तो कोई लिंक रखता तो प्लीज साढ़े नाल संपर्क करो साढ़े नंबर 9798-93-0071 जी 82-848-0071 जी तो ये जमातू उस काल पुरख वाहिगुरु की सच्चे पातशाह की मेहर बोलन लग गया गोपाल कैसा है ठीक है भाई तू की करना अजक की करना हूं जाना इतना रहना नहीं उत्थे जाना नहीं गा हूं पिंड जाना अपने पिंड हाँ इंदौर बहन आ गई तू जाएगा कौन आया सी पहले मैडम तेन जीजा आया सी अशोक है ना होर कौन सी ਮੰਦਾ ਆਈ ਸੀ ਮੰਦਾ ਇਹਦੀ ਭੈਣ ਦਾ ਨਾਮ ਆ ਗੋਪਾਲ ਦੀ ਦਾ 42 ਸਾਲਾਂ ਬਾਅਦ ਇਹਦਾ ਪਰਿਵਾਰ ਲੱਭ ਗਿਆ ਸੀ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ ਹੋ ਸਕਦਾ 40-42 ਸਾਲਾਂ ਬਾਅਦ ਇਹਦਾ ਵੀ ਪਰਿਵਾਰ ਲੱਭ ਜਾਵੇ ਕਿਉਂਕਿ ਪਰਿਵਾਰ ਹੀ ਆ ਕੇ ਦੱਸ ਸਕਦਾ ਵੀ ਕਿੰਨੇ ਸਾਲ ਪਹਿਲਾਂ ਜਨਤਾ ਗੁੰਮਿਆ ਸੀਗਾ ਕਿੰਨੇ ਸਾਲ ਪਹਿਲਾਂ ਜਨਤਾ ਪੰਜਾਬ 'ਚ ਆਇਆ ਸੀ ਕਿਵੇਂ ਆਇਆ ਸੀ ਜਿਹੜੀ ਸਟੋਰੀ ਉੱਥੋਂ ਸਾਨੂੰ ਪਤਾ ਲੱਗੀ ਸੀ ਉਹ ਇਹ ਸੀ ਵੀ ਜਿਹੜੇ ਸਰਪੰਚ ਸਾਹਿਬ ਸੀਗੇ ਸਾਡੇ ਸਤਿਕਾਰਯੋਗ ਮੁਖਤਿਆਰ ਸਿੰਘ ਐਕਸ ਸਰਪੰਚ इस बार भी इलैक्शन लड़ी है उन्होंने शायद हार गए वो तो उन्होंने उन्होंने जवाई सीगे जेडे वो जेल सुपरडेंट सी टाइम तो उन्होंने ये उतो जेल के मिले से कहते कोई जेल से कोई फड़े से बंदे या पुलिस ने कोई पता नहीं किदा कोई बंदे फड़े से बेचारे जेडे किसी होर स्टेट के सी तो उन्होंने ये तो यू वह अपने सहुरियां नूं गिफ्ट करके चलिया गया बेचारे तो कम कराओ इन्हू रख लो तुम इदा ही जिमें आप कहने भेड़ बकरी देने भी चल भी आ तुम एक रख लो गां मझ ज कुछ होर तो उदा ही वीर जमातू छोटा छोटा जहाँ उदों गिफ्ट के आया सी जवाई वालों दिता गया गिफ्ट सी अपने परिवार को सहरे परिवार को तो उस तो बाद जमातू का एड्रैस की आ जमातू कौन आ कितों आया जमातू का ना कितों उपजा है जमातू जो जनता दसदा होगा जमातू कह लग गए जानने ना आप ही रख लिया कोई जमातू पता नहीं किवें जमातू बन गया है तो अज इहदा नाम जनता इहदे भरा का नाम नारायण अपने बाप का नाम भी दसदा सारा पिंड का नाम दसदा एड्रैस अपनी भैन का नाम दसदा अपनी मदर का नाम भी दसदा रुद्री तो साडी बेनती है प्लीज़ बे इस हजारीबाग जिले नाल संबंधित वीर भैन जरूर संपर्क कर आप जमातू का घर पता कर सकी पिंड का पता कर सकी तो जे किसी ने जानकारी लेनी है जिहड़े नंबर असी बोल के हटे उन्होंने संपर्क कर सकते हो तुसीं साडे नाल जानकारी सांझी कर सकते हो तो गोपाल वास्ते अरदास कर सकते हो भी गोपाल साडा ठीक रहे जमातू वास्ते भी अरदास तुसीं कर सकते हो ठीक रहे बापू रघवीर सिंह संधु जी की जिंदगी बारे भी अरदास कर सकते हो भी अज ये परिवार ये बापू जी ये शरीर बापू जी का तंदुरुस्त हो जाए तो परिवार बधे फुले चंगी जिंदगी जिओवे तो साडा जिहड़ा परिवार आ इस टाइम आ देखो कुछ वीर भैन सुते पए ने कुछ अपनी नींद का लुत्फ ले रहे हैं तो साडा चिट्टा गोंगा गोरा अंग्रेज साडी फाइल दे विच गोरा अंग्रेज अनोन तो जो असी जिथे पता लग्या सी वीर दे बारे च वी राजपुरे रहिंदा सी 25-30 साल तो रजिस्ट्रेशन दे उपर ही उत्थे जाके नाम पुछिया तां की आ तां उन्होंने लिखिया चिट्टा गोंगा
इस नाम ना पछाणे जाण वाला वीर जिहड़ा बोल नहीं सकदा मूंह दे विच कीड़े पए सी अज तुहाडे सामने बैठा तंदुरुस्त आ चंगी जिंदगी जीवण वल नूं वध रिहा लेजर होई आ 10 वार लेजर इहदे मूंह दे विच करके जिहड़े उह सारा पार्ट सीगा उह कट्टिया गया साफ कीता गया हुण ड्रेसिंग हुंदी आ अग्गे नालों बहुत फर्क आ सेहत भी अग्गे नालों ठीक आ उस काल पुरख वाहिगुरु दी कृपा तुहाडी अरदासां दे दुआवां दे सदका इधर साडे परिवार दे मैंबर सौ रहे ने रैसट कर रहे ने ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਿਓ ਵੀ ਇੱਦਾਂ ਹੀ ਆਨੰਦ ਦੀ ਨੀਂਦ ਲੈਂਦੇ ਰਹਿਣ ਇਹ ਸਾਡੇ ਪਰਿਵਾਰ ਦੇ ਮੈਂਬਰ ਚਾਹੇ ਤੰਬੂਆਂ ਦੇ ਵਿੱਚ ਟੈਂਟਾਂ ਦੇ ਵਿੱਚ ਸੌਣ ਪਰ ਚੰਗੀ ਜ਼ਿੰਦਗੀ ਜਿਉਣ ਜਿਹੜੇ ਬਜ਼ੁਰਗ ਆ ਸਾਡੇ ਸੁੱਤੇ ਪਏ ਆ ਤੇ ਬਾਪੂ ਗੁਰਮੇਲ ਸਿੰਘ ਗੇਲ ਆ ਹਾਂ ਬਾਪੂ ਆ ਗਿਆ ਕਿਵੇਂ ਤਾਂ ਆ ਗਿਆ ਬੈਠ ਕੇ ਬਾਪੂ ਤੇ ਇਹ ਬਾਪੂ ਗੁਰਮੇਲ ਸਿੰਘ ਗੇਲਾ ਜੀ ਨੇ ਜਿਹੜੇ ਪਰਿਵਾਰ ਤੋਂ ਲਿਆਉਂਦੇ ਨੇ ਬਲਾਈਂਡ ਨੇ ਦੇਖ ਨਹੀਂ ਸਕਦੇ ਕਹਿੰਦੇ ਅੰਨਿਆ ਸੋਈ ਜਾਣਾ ਉਹ ਕਹਿੰਦਾ ਚੁੱਪ ਕਰ ਜਾਣਾ ਹਾਂ ਬਾਪੂ ਜੀ ਆਪਾਂ ਇੱਥੇ ਕੰਮ ਕਰਿਆ ਕਰਨਾ ਓ ਬਾ ਓ ਬਾਪੂ ਕੀ ਕੰਮ ਕਰਿਆ ਕਰੋਗੇ ਆਪਾਂ ਸੇਵਾ ਕਰਾ ਕਰਾਂਗੇ ਭਾਂਡਿਆਂ ਦੀ ਬਾ ਬਾਪੂ ਸੱਚੀ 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 ਪੱਕਾ ਵਾਦਾ ਆ ਦੇ ਆਪਣੇ ਰਜਿਗਣਾ ਮਿਲੇ ਬਸ ਸੱਚਾ ਪਾਸ਼ਾ ਬਹੁਤ ਵਧੀਆ ਬਾਪੂ ਆ ਤੁਸੀਂ ਬਹੁਤ ਚੰਗੀ ਗੱਲ ਕੀਤੀ ਨਾਲੇ ਪ੍ਰਸ਼ਾਦਾ ਪਾਣੀ ਛਕਣਾ ਨਾਲ ਆਪਾਂ ਸੇਵਾ ਵੀ ਕਰਾਇਆ ਕਰਨੀ ਹੈ ਵਾਹ ਬਾਪੂ ਇੱਕ ਬਾਪੂ ਬੇਨਤੀ ਹੈ ਮੰਨੇਗਾ ਤੈਨੂੰ ਅੱਖਾਂ ਚੈੱਕ ਕਰਾਉਣ ਲਈ ਲੈ ਕੇ ਗਏ ਸੀ ਨਾ ਡਾਕਟਰ ਦੇ ਉੱਥੇ ਤੂੰ ਨਾ ਅੱਖੇ ਲੱਕੇ ਡਾਕਟਰਾਂ ਨੇ ਉਦਣ ਤੁਸੀਂ ਗਏ ਸੀ ਤੁਸੀਂ ਉੱਥੇ ਮੂਹਰੇ ਉੱਥੇ ਮੂੰਹ ਨੀ ਰੱਖਿਆ ਮਸ਼ੀਨ ਤੇ ਤੇ ਉਹ ਅੱਖਾਂ ਚੈੱਕ ਨੀ ਹੋਈਆਂ ਤੁਹਾਡੀਆਂ ਤੇ ਪੱਕਾ ਵਾਦਾ ਡਾਕਟਰ ਕਹਿੰਦੇ ਤੈਨੂੰ ਅੱਖਾਂ ਚ 100% ਦਿਖਣ ਲੱਗ ਜਾਣਾ ਦੋਨੇ ਅੱਖਾਂ ਤੋਂ ਹਾਂ ਚੱਲੇਗਾ ਕੱਲ ਨੂੰ ਚੱਲੀਏ ਫਿਰ ਆਪਾਂ ਚੱਲ ਜੀ ਬਾਪੂ ਗੁਰਮੇਲ ਸਿੰਘ 11 ਸਾਲ ਤੋਂ ਬਲਾਈਂਡ ਪਰਵਾਲ ਪਿੰਡ ਚ ਹਰੇਕ ਸਾਲ ਦੋ ਦੋ ਕੈਂਪ ਲੱਗਦੇ ਅੱਖਾਂ ਦੇ ਉਸ ਪਿੰਡ ਚ ਬਾਪੂ ਬਲਾਈਂਡ ਹਾਂਜੀ ਬਾਪੂ ਲਿਆ ਦਿੰਦੇ ਬਾਪੂ ਪਿੰਡ ਜੀਨ ਦੀ ਲਿਆ ਦੇ ਜੀਨ ਦੀ ਠੰਡ ਲੱਗਦੀ ਇੱਕ ਬਾਪੂ ਨੂੰ ਲਿਆ ਕੇ ਦੇ ਪਿੰਡ ਦੀ ਲਿਆ ਦੇ ਮੇਰਾ ਇੱਕ ਲੋਅਰ ਮੋਟਾ ਜਿਹਾ ਲਿਆ ਕੱਢ ਕੇ ਉੱਤੋਂ ਹੀ ਪਾ ਦੇ ਦੇ ਠੀਕ ਹੈ ਨਾ ਗੋਡਿਆਂ ਨੂੰ ਠੰਡ ਲੱਗਦੀ ਬਾਪੂ ਦੇ ਹਾਂਜੀ ਭਾਂਡੇ ਥਾਲ ਵੀ ਮੰਜੋਗੇ ਬਾਪੂ ਨੇ ਉਧਰ ਕੋਆਪਰੇਟ ਨਹੀਂ ਕੀਤਾ ਦੋ ਡਾਕਟਰਾਂ ਦੇ ਲੈ ਕੇ ਗਏ ਸੀ ਸਾਫ ਸਫਾਈ ਪੂਰੀ ਕਰਾਇਆ ਕਰਾਂਗੇ ਬਾਪੂ ਕਹਿੰਦਾ ਜਦੋਂ ਮੈਨੂੰ ਦਿਖਣ ਲੱਗ ਗਿਆ ਨਾ ਕਹਿੰਦੇ ਸਾਫ ਸਫਾਈ ਫੁੱਲ ਰੱਖਿਆ ਕਰਾਂਗੇ ਆਪਾਂ ਇੱਥੇ ਜਦੋਂ ਜੀ ਉਹਦੇ ਘਰ ਦੀ ਸਾਫ ਸਫਾਈ ਦੀ ਖੁਆਇਸ਼ ਆ ਬਾਪੂ ਜਿਹੜਾ ਬਣਾਉਂਦੇ ਹਾਂਜੀ ਇਹਨਾਂ ਦੇ ਉੱਠਣ ਤੋਂ ਪਹਿਲਾਂ ਨਾ ਦਿਆ ਕਰਨਾ ਵਾਹ ਬਾਪੂ ਤੇਰੇ ਮੈਂ ਕਿਹਾ ਬਾਪੂ ਅੱਜ ਮਨ ਖੁਸ਼ ਹੋ ਗਿਆ ਬਾਪੂ ਨਾਲ ਗੱਲ ਕਰ ਮਿਲੇ ਕੱਲ ਨੂੰ ਜਾਣਾ ਬਾਪੂ ਨੂੰ ਲੈ ਕੇ ਕੱਲ ਨੂੰ ਲਿਖ ਲਾ ਡਾਕਟਰ ਦੇ ਠੀਕ ਆ ਬਾਪੂ ਮੈਂ ਆ ਗਿਆ 10 ਮਿੰਟ ਤੇਰੇ ਕੋਲ ਮਾਰਦੇ ਆ ਗੱਲਾਂ ਪੈਂਟ ਹੁਣੇ ਮੰਗਾ ਦਿੱਤੀ ਪੈਂਟ ਲਿਆ ਕੇ ਦੇ ਬਾਪੂ ਨੂੰ ਇੱਕ ਮੋਟੀ ਜੀ ਪਾਉਣ ਨੂੰ ਬਾਪੂ ਨੂੰ ਠੰਡ ਲੱਗਦੀ ਆ ਤੇ ਇੰਨੀਆਂ ਕੀ ਬੇਨਤੀਆਂ ਸੀ ਜੀ ਤੁਹਾਡੇ ਨਾਲ ਜਾਣਕਾਰੀਆਂ ਸੀ ਸਾਡਾ ਪਰਿਵਾਰ ਸੌ ਰਿਹਾ ਵਾ ਇਹਨਾਂ ਵਾਸਤੇ ਅਰਦਾਸ ਕਰਿਓ ਇੱਦਾਂ ਹੀ ਆਰਾਮ ਦੀ ਨੀਂਦ ਸੌਂਦੇ ਰਹਿਣ ਤੇ ਸਾਡੇ ਕਲਜੁਗੀਆਂ ਵਾਸਤੇ ਵੀ ਇੱਕ ਅਰਦਾਸ ਕਰੋ ਵੀ ਅਸੀਂ ਇੱਦਾਂ ਹੀ ਸੱਚੀ ਸੁੱਚੀ ਨੀਤ ਨਾਲ ਸੇਵਾ ਕਰ ਸਕੀਏ ਸਾਨੂੰ ਸੱਚੇ ਪਾਤਸ਼ਾਹ ਸਮੱਤ ਬਖਸ਼ਣ ਵੀ ਸਾਡੇ ਅੰਦਰ ਜਿਹੜਾ ਕਲਜੁਗੀ ਇਨਸਾਨ ਕਹਿੰਦੇ ਇੱਕ ਮੋਢੇ ਦੇ ਉੱਪਰ ਜਿਹੜੀਆਂ ਕਮੀਆਂ ਗਲਤੀਆਂ ਲਿਖਣ ਵਾਲਾ ਬੰਦਾ ਬੈਠਾ ਇੱਕ ਪਾਸੇ ਚਿੱਤਰ ਤੇ ਇੱਕ ਪਾਸੇ ਗੁਪਤ ਬੈਠਾ ਇੱਕ ਪਾਸੇ ਉਹ ਕਮੀਆਂ ਲਿਖਦਾ ਇੱਕ ਪਾਸੇ ਜਿਹੜੀਆਂ ਆਪਣੀਆਂ ਚੰਗੀਆਂ ਆਈਆਂ ਮਾਹੌਲ ਲਿਖਦਾ ਵਾ ਤੇ ਅਸੀਂ ਸੋਚਦੇ ਹਾਂ ਵੀ ਸਾਡੇ ਮੋਢਿਆਂ ਦੇ ਉੱਪਰ ਵੀ ਬੈਠੇ ਇੱਕ ਜੇ ਖਾਲੀ ਹੋ ਗਿਆ ਇੱਕ ਵਿਹਲਾ ਹੋ ਗਿਆ ਜੇ ਉਹਦੀ ਕਾਪੀ ਕਿਤਾਬ 'ਤੇ ਕੁਛ ਵੀ ਨਾ ਲਿਖਿਆ ਗਿਆ ਤਾਂ ਫਿਰ ਅਸੀਂ ਇਨਸਾਨ ਨਹੀਂ ਰਹਿਣਾ ਕਿਉਂਕਿ ਉਹ ਤਾਂ ਰੱਬ ਹੀ ਹੋ ਸਕਦਾ ਬੰਦਾ ਜਿਹਦਾ ਇੱਕ ਚਿੱਤਰ ਗੁਪਤ ਵਿਹਲਾ ਰਹੇ ਵੀ ਉਹਦੀ ਕਿਤਾਬ ਖਾਲੀ ਹੋਵੇ ਕਮੀਆਂ ਹੋਣ ਹੀ ਨਾ ਕਮੀਆਂ ਦੇ ਭਰੇ ਹੋਏ ਆ ਇਨਸਾਨ ਆ ਗਲਤੀਆਂ ਦੇ ਪੁਤਲੇ ਆ ਪਰ ਤੁਹਾਡੇ ਅੱਗੇ ਅਰਦਾਸ ਕਰਦੇ ਹਾਂ ਬੇਨਤੀ ਕਰਦੇ ਹਾਂ ਉਸ ਕਾਲ ਪੁਰਖ ਅੱਗੇ ਵੀ ਅਰਦਾਸ ਬੇਨਤੀ ਕਰਦੇ ਕਿਉਂਕਿ ਸੰਗਤ ਵੀ ਵਾਹਿਗੁਰੂ ਦਾ ਰੂਪ ਹੁੰਦੀ ਆ ਵੀ ਸਾਡੀਆਂ ਕਮੀਆਂ ਨੂੰ ਬਖਸ਼ਿਓ ਭੁੱਲਾਂ ਨੂੰ ਬਖਸ਼ਿਓ ਜੇ ਕੋਈ ਲਫ਼ਜ਼ ਮੂੰਹ 'ਚੋਂ ਨਿਕਲ ਜਾਂਦਾ ਕੋਈ ਗਲਤੀ ਦੇ ਨਾਲ ਜਿਵੇਂ ਬਾਪੂ ਜੀ ਨੇ ਜਾਤੀ ਸੂਚਕ ਸੰਬੰਧੀ ਇੱਕ ਲਫ਼ਜ਼ ਬੋਲਿਆ ਵਾਲਮੀਕਿ ਸਮਾਜ ਨੂੰ ਅਸੀਂ ਬੜੀ ਇੱਜ਼ਤ ਕਰਦੇ ਹਾਂ ਵਾਲਮੀਕਿ ਜੀ ਦੀ ਦੇਣ ਆ ਜੋ ਸਾਡੇ ਸਮਾਜ ਲਈ ਉਹਨੂੰ ਕੋਈ ਨਹੀਂ ਭੁੱਲ ਸਕਦਾ ਉਹਨੂੰ ਕੋਈ ਧੋਤੀ ਨਹੀਂ ਧੋ ਹੋ ਸਕਦੀ ਉਹ ਪਰ ਫਿਰ ਵੀ ਮਾਫ਼ੀ ਮੰਗਦੇ ਜੇ ਕੋਈ ਤੁਹਾਨੂੰ ਕਿਸੇ ਨੂੰ ਨਾਰਾਜ਼ਗੀ ਹੋਈ ਵੀ ਗੁੱਸਾ ਲੱਗਿਆ ਹੋਵੇ ਕਿਸੇ ਗੱਲ ਦਾ ਆਪਣੇ ਬੱਚੇ ਸਮਝ ਕੇ ਆਪਣੇ ਛੋਟੇ ਭੈਣ ਭਰਾ ਸਮਝ ਕੇ ਮਾਫ਼ ਕਰਿਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।